ये सवाल जवाब हर सवाल का जवाब देने को असी तैयार है, लेकिन पंजाब का माहौल बिगाड़ के पिछले दरवाजे तो बीजेपी की गवर्नर सरकार बना च पंजाब में असी भाईचारिक सांझ नूं ना तोड़िए एक दूजे नाल लड़ फिड़ के। जिहड़े शरारती लोकी पंजाब का माहौल खराब करके बीजेपी नूं फायदा पहुँचाने की कोशिश कर रहे हैं, वो किसान जथेबंदियां सानू जो पूछना चाहती है जिथे कहन असी उत्थे हाजिर होने वास्ते तैयार है। क्योंकि मैं समझती हाँ कि जे किसी पार्टी ने असली में किसानों वास्ते लड़ाई लड़ी हैगी, कुछ छड़िया हैगा, कुछ त्यागिया हैगा, फर्ज अदा किया है, तो दूजा ने तो गल्लां मारियां ने किया की हैगा। सो सानू जिथे मर्जी सद लैन, हाँ साढ़े च 100 कमियां घाट कमियां रह गई होनगियां, बहुत कुछ होर जे आप कर सकते समय के हिसाब न, हम पिछले पिछे देखते हो जरूर लगता है कि आ भी कर सकते वह भी कर सकते सी, लेकिन जिस समय किया उस टाइम इन्हों की मंशा ना सानू पता सी ना किसानों को पता सी, किसानों को भी नहीं पता होगा कि अगर 10 महीने निकल जाएंगे इस तरह अपने इन्हें मर जाएंगे। सो जरूर सदन सारी पार्टियां नूं मैनूं सिर्फ इन्नी बेनती है कि जिन्हां ने किया ते जिन्हां ने नहीं किया सुखबीर बादल दी गुरनाम चढ़ूंगी ते पैंदी पैंदी हुशियारपुर सुखबीर बादल दे वल्लों एक बयान दित्ता गया सी कि चढ़ूंगी वल्लों उन्हां नूं फोन करके कहा गया कि करनाल धरने दे लई लंगर दा प्रबंध कीता जावे। सारे बयान खारिज कर दिया, उन्हें कहा कि उन्होंने वालों बादल नूं किसी भी तरह का फोन नहीं किया गया। जब सानू हुण कहा गया कि ये आपां देख रहे हैं कि कांग्रेस ते आम आदमी फायदा किनूं हो रहा, क्योंकि कांग्रेस लीरो लीर हो पई है, ये कोई प्रोग्राम कर नहीं पा रही है, कल्ले लोकां दे पैसे दे नाल इश्तहारां, आम आदमी पार्टी दे उहने मुख्यमंत्री दे चेहरे दे ओ पार्टी जे अजे देखो किहड़ा बवाल मचूगा। सो जिहड़ी पार्टी ने शुरू तो किसानी वास्ते कुछ किया हैगा, बादल साहब ने किसानां दा मसीहा क्यों कहा जा, अज किसानां दे कोल जो कुछ है बादल साहब दी देन है। असी ए निकम्मी सरकारा जिहड़ा झूठी सौहां खा के झूठे लारे ला के किसानां नूं अपनी लड़ाई खुद लड़न वास्ते उत्थे मजबूर करता है, असी अगे होके इन्हां दी लड़ाई लड़ के इस मसले दा हल करना चाहुंदे हां ते असी अपनी गल्लां दे नाल लोकां दे कोल जाइए। ये एक लोकतंत्र विच 100 दिन तां रह गए ने, तो आपां कदों कहे सो ये असी अपनी गल सामने रखांगे, अखीर च साडे किसानां दा जो फैसला है ओह पार्टी दा सरकार 40 रुपए वादा कीता गया जी, कणक दे भाव च जिहड़ा 40 रुपए वादा कीता गया, बहुत शर्म दी गल, बहुत शर्म की गल कि जे 40 रुपए क्विंटल तुसी देखो 40 पैसे किलो, ते जे मैं कहां कि पेट्रोल डीजल दा तुसी साल च कितना वधाता है, वो छड़ो कि तुसी जब 2014 से आए सी तो वो ता तुसी 100% वधाता है, लेकिन साल भर जे 1 लीटर दे मगर ता 20 रुपए वधाते, ते 1 किलो दे मगर 40 पैसे, ते शर्म की गल है कि जिस सरकार ने 2022 च वादा किया सी किसानां दी आमदन दुगनी करनगे, ਇਹਨਾਂ ਨੇ ਤਾਂ ਕਿਸਾਨੀ ਨੂੰ ਮਾਰੋ ਕਾਨੂੰਨ ਲਾ ਕੇ ਤੇ ਮਹਿੰਗਾਈ ਵਧਾ ਕੇ ਕਿਸਾਨ ਦੇ ਢਿੱਡ 'ਚ ਕੀ ਲੱਤ ਮਾਰ ਕੇ ਕਿਸਾਨੀ ਖਤਮ ਕਰਨ ਵਾਲੇ। ਸਿਚੁਏਸ਼ਨ ਖਰਾਬ ਹੋ ਰਹੀ ਹੈ ਲਗਾਤਾਰ, ਬਠਿੰਡਾ 'ਚ ਫਰੋਤੀ ਮੰਗੀ ਗਈ ਹੈ ਗੈਂਗਸਟਰ ਵੱਲੋਂ, ਸ਼ਰੇਆਮ ਜਿਹੜਾ ਅਟੈਕ ਵੀ ਹੋਇਆ, ਮੈਂ ਕੀ ਕਹਿਣਾ ਚਾਹੁੰਦਾ। ਆਹੀ ਤਾਂ ਗੱਲ ਹੈ, ਅਸੀਂ ਲੋਕਾਂ ਦੇ ਕੋਲ ਤਾਂ ਹੀ ਤਾਂ ਜਾਣਾ ਚਾਹੁੰਦੇ ਨੇ ਕਿ ਪੰਜਾਬ ਨੂੰ 5 ਸਾਲ ਪਹਿਲੇ ਆਪਾਂ ਕਿੱਥੇ ਛੱਡ ਕੇ ਗਏ ਸੀ ਤੇ ਹਰੇਕ ਪੱਖੋਂ ਪੰਜਾਬ ਅੱਜ ਕਿੱਥੇ ਪਹੁੰਚ ਗਿਆ ਹੈਗਾ, ਤੇ ਭਾਵੇਂ ਆਪਾਂ ਭ੍ਰਿਸ਼ਟਾਚਾਰ ਦੀ ਗੱਲ ਕਰੀਏ ਜਾਂ ਅਤਿਆਚਾਰ ਦੀ ਗੱਲ ਕਰੀਏ ਜਾਂ ਬਿਜਲੀ ਦੇ ਬਿੱਲ ਦੀ ਗੱਲ ਕਰੀਏ, ਕਿਸਾਨੀ ਦੀ ਗੱਲ, ਹਰ ਪੱਖੋਂ ਪੰਜਾਬ ਕਿੰਨਾ ਪਿਛੜ ਗਿਆ ਹੈ ਕਿ ਅਸੀਂ ਰਾਸ਼ਟਰਪਤੀ ਰਾਜ ਲਾ ਕੇ ਕੈਪਟਨ ਸਾਹਿਬ ਨੂੰ ਹੋਰ ਸਮੇਂ ਦੇਣਾ ਹੈ ਕਿ ਬੀਜੇਪੀ ਨੂੰ ਗਵਰਨਰ ਰਾਜ ਲਾ ਕੇ ਪੰਜਾਬ ਦਾ ਹੋਰ ਨਾਸ ਕਰਨਾ ਹੈ, ਜਾਂ ਆਪਣੀ ਪਾਰਟੀ ਆਪਣੀ ਖੇਤਰੀ ਪਾਰਟੀ ਨੂੰ ਲਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਬਾਦਲ ਸਾਹਿਬ ਵਰਗੇ ਮੁਖੀ ਨੂੰ ਅੱਗੇ ਕਰਕੇ ਅਸੀਂ ਆਪਣੀ ਲੜਾਈ ਲੜ ਕੇ ਆਪਣੀ ਹੱਕ ਲੈਣਾ ਹੈ, ਲੋਕਾਂ ਨੂੰ ਆਈ ਦਾ ਫੈਸਲਾ ਕਰਨ ਵਾਸਤੇ ਸੈਂਡ ਫੀਲਡ ਬਣਾਇਆ ਜਾ ਰਿਹਾ ਸੀ ਬਰਨਾਲਾ ਬਾਈਪਾਸ ਤੇ, ਜਿਹੜਾ ਕੋਈ ਤੁਹਾਡੀ ਮੀਟਿੰਗ ਵੀ ਹੋਈ ਕੇਂਦਰ ਸਰਕਾਰ ਨਾਲ ਨਿਤਿਨ ਗਡਕਰੀ ਨਾਲ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ? ਜਿਹੜਾ ਇਹ ਜਿਹੜਾ ਫਲਾਈਓਵਰ ਇੱਥੇ ਬਰਨਾਲਾ ਬਾਈਪਾਸ 'ਚ ਬਣ ਰਿਹਾ ਸੀਗਾ, ਇਹ ਬਹੁਤ ਜ਼ਰੂਰੀ ਹੈ ਇਸ ਇਲਾਕੇ ਵਾਸਤੇ ਹੈਗਾ, ਲੇਕਿਨ ਕਿਸੇ ਕਾਰਨ ਕਰਕੇ ਇਸ ਕਾਂਗਰਸ ਸਰਕਾਰ ਨੇ, ਮੈਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਇਹ ਫੈਸਲੇ ਕਰਦੇ, ਜਾਂ ਤਾਂ ਲੋਕਾਂ ਤੋਂ ਇੰਨੇ ਟੁੱਟੇ ਹੋਏ ਨੇ। ਅੱਜ ਦੀ ਤਰੀਕ 'ਚ ਜੇ ਅਸੀਂ ਅੰਮ੍ਰਿਤਸਰ ਵੀ ਦੇਖੀਏ, ਜਿੱਥੇ ਵੀ ਉਹ ਬੰਦ ਵਾਲੇ ਵਾਲ ਵਾਲੇ ਫਲਾਈਓਵਰ ਬਣੇ, ਉਹਨਾਂ ਸਾਰਿਆਂ ਨੂੰ ਤੋੜ ਕੇ ਪਿਲਰ ਵਾਲਾ ਕੀਤਾ, ਸ਼ਹਿਰ ਦੇ ਵਿੱਚ ਤੁਸੀਂ ਬੰਦ ਦੀਵਾਰਾਂ ਵਾਲੀ ਗੱਡ ਫਲਾਈਓਵਰ ਬਣਾ ਦਿਓ, ਛੋਟੀ ਛੋਟੀ 24 ਫੁੱਟੀ ਰੋਡ ਆ, ਉੱਥੇ ਇੱਕ ਗੱਡੀ ਖਰਾਬ ਹੋ ਗਈ, ਇੱਕ ਪਾਸੇ ਸਾਰੀ ਰਿਹਾਇਸ਼, ਦੂਜੇ ਪਾਸੇ ਹਸਪਤਾਲ, ਦੂਜੇ ਪਾਸੇ ਸਾਰੀ ਸਕੂਲ ਕਾਲਜ,
एक एम्बुलेंस आन चाहिए, एक फायर ब्रिगेड आन चाहिए, रास्ता ब्लॉक हो जाएगा, लोकी कितने जा, रोज ट्रैफिक जाम। मतलब पिलर वाले बना दिए जिन्हें ना सारा शहर भी सौखा है। मैं तो यही बेनती की ਜਿਹੜੇ ਕਰਨੀ ਸੀਗੀ ਸਰਕਾਰ ਨੂੰ। ਪੰਜ ਸੀਟਾਂ ਦਾ ਅਨਾਊਂਸ ਹੋ ਚੁੱਕਿਆ, ਜਦੋਂ ਕਿ ਜਿਹੜੀ ਤੁਸੀਂ ਸਭ ਤੋਂ ਪਹਿਲਾਂ ਅਨਾਊਂਸ ਕੀਤੀ ਸੀ ਉਹ ਅਜੇ ਤੱਕ ਆਫੀਸ਼ੀਅਲੀ ਡਿਕਲੇਅਰ ਨਹੀਂ ਹੋਈ ਬਠਿੰਡਾ ਅਰਬਨ ਦੀ ਸੀਟ। ਬਿਲਕੁਲ ਗਲਤ ਹੈਗਾ। ਜਿਹੜੀ ਸੀਟ ਐਲਾਨ ਹੋਈ ਹੈ ਜਿਸ ਕੈਂਡੀਡੇਟ ਵਾਸਤੇ ਐਲਾਨ ਹੋਈ ਹੈ, ਪਾਰਟੀ ਵੱਲੋਂ ਉਹ ਕੈਂਡੀਡੇਟ ਹੀ ਨਵਾਜਿਆ ਗਿਆ ਹੈਗਾ, ਤੇ ਹੋਰ ਬੰਦਾ ਕੋਈ ਕੁਛ ਬੋਲ ਕੇ ਇਸ ਤਰ੍ਹਾਂ ਭਰਮ ਭੁਲੇਖਾ ਫੈਲਾਵੇ, ਇਹ ਮੈਂ ਨਹੀਂ ਸਮਝਦਾ। ਜਿਸ ਤਰ੍ਹਾਂ ਖਜ਼ਾਨਾ ਖਾਲੀ ਹੈ ਨਾ, ਉਹਦੀ ਕਾਰਗੁਜ਼ਾਰੀ ਵੀ ਇਹੋ ਜਿਹੀ 0/0 ਰਹੀ ਹੈ, ਜਿਹਦੇ ਕਰਕੇ ਅਸੀਂ ਆਪਣੀ ਪਾਰਟੀ ਤੋਂ ਸਤਿ ਸ੍ਰੀ ਅਕਾਲ ਬੁਲਾਇਆ। ਕਿਉਂਕਿ ਉਸ ਟਾਈਮ ਵੀ ਆਹੀ ਖਜ਼ਾਨਾ ਮੰਤਰੀ ਕਹਿੰਦਾ ਸੀ ਕਿ ਮੋਟਰਾਂ ਦੇ ਬਿੱਲ ਲਾ ਦੋ, ਪੈਨਸ਼ਨ ਸ਼ਗਨ ਬੰਦ ਕਰ ਦੋ, ਇਹ ਸਾਰੀ ਚੀਜ਼ਾਂ 'ਚ ਨੰਨਾ ਹੀ ਪਾਉਂਦਾ ਰਿਹਾ। ਉਹਦੇ ਬਾਅਦ ਫਿਰ ਚੋਰ ਮੈਨੀਫੈਸਟੋ ਦਾ ਮੁੱਖ ਆਰਕੀਟੈਕਟ ਆਹੀ ਸੀਗਾ। ਉਸ ਮੈਨੀਫੈਸਟੋ ਤੋਂ ਤਾਂ ਕੱਢ ਲਓ ਕਿ ਕਿਹੜੀ ਚੀਜ਼ ਪੂਰੀ ਕੀਤੀ ਹੈ। ਜਿਹੜੇ ਇੰਨੀ ਸ਼ਰਮ ਨਹੀਂ ਆਈ, ਮਤਲਬ ਅੱਜ ਕੋਈ ਪੰਚਾਇਤ ਸਰਪੰਚੀ ਬਣਦਾ ਹੈਗਾ ਜਾਂ MC ਬਣਦਾ, ਆਪਦੇ ਘਰ ਦੀ ਗਲੀ ਤਾਂ ਬਣਵਾ ਲੈਂਦਾ ਹੈ। ਬਾਦਲ ਰੋਡ ਦੀ ਸੜਕ ਜਾ ਕੇ ਦੇਖੋ ਜਿੰਨੇ ਵੱਡੇ ਟੋਏ ਨੇ ਤੇ ਕਿੰਨੇ ਐਕਸੀਡੈਂਟ ਰੋਜ਼ ਹੁੰਦੇ ਨੇ। ਜਿਹੜਾ ਬੰਦਾ ਸ਼ਰੇਆਮ ਝੂਠ ਮਾਰ ਕੇ ਸਰਕਾਰ 'ਚ ਬੈਠ ਕੇ ਅੱਜ ਬਠਿੰਡੇ ਦੀ ਸ਼ਾਨ, ਚਲੋ ਪਹਿਲੇ ਤਾਂ ਤੁਸੀਂ ਕਿਹਾ ਥਰਮਲ ਤੋਂ ਧੂੰਆਂ ਕੱਢੋਗੇ, ਤੁਸੀਂ ਥਰਮਲ ਹੀ ਚੱਕ ਕੇ ਬੰਦ ਕਰਤਾ, ਹੁਣ ਕਰੋੜਾਂ ਦੀ ਜ਼ਮੀਨ ਤੁਸੀਂ ਕੌਡੀਆਂ ਦੇ ਭਾਅ ਵੇਚ ਕੇ ਥਰਮਲ ਹੀ ਤੋੜਦੇ, ਮੈਂ ਤੁਸੀਂ ਖਾਲੀ ਕਰਤਾ, ਠੀਕ ਹੈ ਉਹਨੂੰ ਇੱਕ ਮੋਨੂਮੈਂਟ ਦੀ ਤਰ੍ਹਾਂ, ਉਹਨੂੰ ਕਈ ਚੀਜ਼ਾਂ ਹੋਰ ਉਹਦਾ ਇਸਤੇਮਾਲ ਹੋ ਸਕੇ, ਇੱਕ ਦਿੱਖ ਬਣ ਸਕਦੀ ਸੀ, ਜਿਹਦੇ ਨਾਲ ਟੂਰਿਜ਼ਮ ਵੱਧ ਸਕਦਾ ਸੀ, ਉਹਨੂੰ ਡਿਮੋਲਿਸ਼ ਕਰਤਾ। ਤੇ ਪੈਸੇ ਵੀ ਲਗਾਏ ਗਏ ਸੀ ਮੈਮ, ਹੁਣ ਜਿਹੜਾ ਚਿਮਨੀਆਂ ਢਾ ਕੇ ਕਿ ਸਰਕਾਰ ਆ ਜਾਂਦੀ ਹੈ ਤਾਂ ਜਾਂਚ ਹੋ ਗਈ। ਬਿਲਕੁਲ ਘਪਲਾ ਘੁਟਾਲਾ ਹੈਗਾ, ਜਿਸ ਤਰ੍ਹਾਂ ਇਹਨਾਂ ਦੇ ਖੁਦ ਤੁਸੀਂ ਬਠਿੰਡੇ ਦਿਹਾਤੀ ਦੀ ਤੁਸੀਂ ਉਹ ਜਿਹੜੇ ਇਹਨਾਂ ਦੇ ਇੰਚਾਰਜ ਲਾਏ ਹੋਏ ਨੇ ਮਨਪ੍ਰੀਤ ਵੱਲੋਂ ਹੀ, ਉਹਨਾਂ ਨੇ ਕਿਹੋ ਜਿਹੇ ਗੰਦੇ ਇਲਜ਼ਾਮ, ਜਿਹੜੇ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਸੀ ਕਿ 4 ਹਫ਼ਤਿਆਂ 'ਤੇ ਨਸ਼ਾ ਖਤਮ ਕਰ ਦਾਂਗਾ, ਅੱਜ ਆਪ ਉਹਨਾਂ ਦੇ ਮੰਤਰੀ ਦੇ ਉੱਤੇ ਉਹਨਾਂ ਦਾ ਹੀ ਕਾਂਗਰਸੀ ਇਲਜ਼ਾਮ ਲਾ ਰਿਹਾ ਹੈ ਕਿ ਸ਼ਰੇਆਮ ਨਸ਼ਾ ਵੇਚਦੇ, ਤਾਂ ਘਰ ਘਰ 'ਚ ਬਠਿੰਡੇ 'ਚ ਨਸ਼ਾ ਕਿਵੇਂ ਪਹੁੰਚਿਆ? ਇੱਕ ਇੱਕ ਬੱਚਾ ਨਹੀਂ ਘਰ ਦੇ, ਦੋ ਦੋ ਬੱਚੇ ਨਸ਼ੇ ਦੀ ਇੰਜੈਕਸ਼ਨ ਲਾ ਕੇ ਮਰ ਰਹੇ ਨੇ, ਕਿੰਨੀ ਮੌਤਾਂ ਹੋ ਰਹੀਆਂ ਨੇ ਇਹਦੇ 'ਚ ਰੋਕ ਟੋਕ ਹੀ ਕੀ ਵਿੱਤ ਮੰਤਰੀ ਸਾਹਿਬ ਇਹਨੂੰ ਰੋਕ ਨਹੀਂ ਸਕਦੇ ਸੀ ਆਪਦੇ ਹਲਕੇ 'ਚ? ਹਕੀਕਤ ਆਹ ਹੈਗੀ ਕਿ ਆਹ ਸਾਰੀ ਚੀਜ਼ਾਂ ਫੈਲਾ ਕੇ ਨੁਕਸਾਨ ਲੋਕਾਂ ਦਾ ਕਰਕੇ ਪੰਜਾਬ ਦਾ ਇਸ ਸਰਕਾਰ ਨੇ ਹਰਿਆਣਾ ਦੇ ਵਿੱਚ ਅੱਜ ਫਿਰ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ 12 ਵਜੇ ਤੱਕ ਰਾਤ ਨੂੰ। ਦੇਖੋ ਲੋਕਤੰਤਰ ਦਾ ਘਾਣ BJP ਸਰਕਾਰ ਕਰ ਰਹੀ ਹੈਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਸ ਤਰ੍ਹਾਂ ਕਾਲੇ ਕਾਨੂੰਨ ਹੋਣ ਜਾਂ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਹੈ, ਆਹੀ ਜੰਮੂ ਕਸ਼ਮੀਰ 'ਚ ਕੀਤਾ ਸੀ, ਆਹੀ ਹਰਿਆਣਾ 'ਚ, ਤੇ ਜੇ ਪੰਜਾਬ ਦੇ ਲੋਕਾਂ ਨੇ ਆਪਣੀ ਪਾਰਟੀ ਕਾਮਯਾਬ ਨਹੀਂ ਕੀਤੀ, ਇਹਨਾਂ ਦਾ ਕੈਪਟਨ ਨਾਲ ਰਲ ਮਿਲ ਕੇ, ਕੇਜਰੀਵਾਲ ਦੇ ਰਲ ਮਿਲ ਕੇ ਇਹਨਾਂ ਨੇ ਪੰਜਾਬ 'ਚ ਵੀ ਆਹੀ ਕਰਨਾ। ਸ਼ਰਮ ਦੀ ਗੱਲ ਹੈਗੀ ਕਿ ਇੱਕ SDM ਜਿਹੜਾ ਸਰਕਾਰੀ ਮੁਲਾਜ਼ਮ ਹੈਗਾ, ਸ਼ਰੇਆਮ ਆਪਣੇ ਪੁਲਿਸ ਦੀ ਫੌਜ ਨੂੰ ਉਕਸਾ ਰਿਹਾ ਕਿ ਕਿਸਾਨਾਂ ਦੇ ਸਿਰ ਭੋੜੋ, ਉਹ ਵੀ ਸਵੇਰ ਦੇ ਟਾਈਮ ਜਦ ਕਿਸਾਨ ਪਹੁੰਚੇ ਵੀ ਨਹੀਂ ਸੀਗੇ, ਪਹਿਲੇ ਤੋਂ ਇੰਸਟਰਕਸ਼ਨ ਸੀ ਨਾ ਸਿਰ ਭਾੜ ਦਿਓ, ਤੇ ਇੱਕ ਬੰਦੇ ਦੀ ਮੌਤ ਹੋ ਗਈ। ਅੱਜ ਉਸ SDM ਨੂੰ ਪ੍ਰਮੋਸ਼ਨ ਦੇ ਕੇ ADC ਬਣਾਇਆ ਜਾ ਰਿਹਾ, ਨਾ ਕਿ ਉਹਨੂੰ ਸਸਪੈਂਡ, ਨਾ ਕਿ ਉਹਨੂੰ ਡਿਸਮਿਸ, ਤੇ ਨਾ ਮੁਆਵਜ਼ਾ। ਤੇ ਹੁਣ ਜਦ ਕਿਸਾਨ ਆਪਣਾ ਹੱਕ ਮੰਗ ਰਹੇ ਨੇ, ਤੇ ਉਹਨਾਂ ਦੇ ਹੁਣ ਇੰਟਰਨੈਟ ਸਰਵਿਸ ਬੰਦ ਕਰ ਦਿਓ, ਤੇ ਉਹਨਾਂ ਨੂੰ ਹੋਰ ਕੇ ਆ ਸਾਰੀ ਜ਼ੋਰ ਜ਼ਬਰ ਦੀ ਸਰਕਾਰ ਚੱਲੀ। ਸੋ ਇਹ ਮੋਦੀ ਸਰਕਾਰ ਜ਼ੋਰ ਤੇ ਜ਼ਬਰ ਦੀ ਸਰਕਾਰ ਹੈ, ਇਹਨਾਂ ਨੇ ਡੈਮੋਕਰੇਸੀ ਨੂੰ ਬਿਲਕੁਲ ਦੇਸ਼ ਤੋਂ ਖਤਮ ਕਰਤਾ ਹੈਗਾ, ਤੇ ਲੋਕੀ ਉਹ ਦਿਨ ਦੂਰ ਨਹੀਂ ਜਿੱਥੇ ਲੋਕ